ਸਾਦਤ ਹਸਨ ਮੰਟੋ ਦੀ ਕਹਾਣੀ ਇਸ਼ਕ ਹਕੀਕੀ ਦਾ ਬਾਕੀ ਦਾ ਹਿੱਸਾ। ਅਗਲੇ ਦਿਨ ਅਖਲਾਕ ਸਵੇਰੇ ਸਵੇਰੇ ਅਨਾਰਕਲੀ ਦੀ ਉਸ ਗਲੀ 'ਚ ਪਹੁੰਚਿਆ। 15-20 ਮਿੰਟ ਤੱਕ ਇੱਧਰ ਉੱਧਰ ਘੁੰਮਦਾ ਰਿਹਾ, ਖਿੜਕੀ ਬੰਦ ਸੀ। ਮਾਯੂਸ ਹੋ ਕੇ ਪਰਤਣ ਵਾਲਾ ਸੀ ਕਿ ਇੱਕ ਫਾਲਸੇ ਵੇਚਣ ਵਾਲਾ ਆਵਾਜ਼ ਲਗਾਉਂਦਾ ਆਇਆ। ਖਿੜਕੀ ਖੁੱਲ੍ਹੀ, ਕੁੜੀ ਸਿਰ ਤੋਂ ਨੰਗੀ ਨਮੂਦਾਰ ਹੋਈ। ਉਹਨੇ ਫਾਲਸੇ ਵਾਲੇ ਨੂੰ ਆਵਾਜ਼ ਦਿੱਤੀ, ਭਾਈ ਫਾਲਸੇ ਵਾਲੇ ਜ਼ਰਾ ਰੁਕਣਾ। ਫਿਰ ਉਹਦੀਆਂ ਨਜ਼ਰਾਂ ਇੱਕਦਮ ਅਖਲਾਕ 'ਤੇ ਪਈਆਂ, ਤ੍ਰਭਕ ਕੇ ਉਹ ਪਿੱਛੇ ਹਟ ਗਈ। ਫਾਲਸੇ ਵਾਲੇ ਨੇ ਸਿਰ ਤੋਂ ਛਾਬੜੀ ਉਤਾਰੀ ਅਤੇ ਬੈਠ ਗਿਆ। ਥੋੜ੍ਹੀ ਦੇਰ ਤੋਂ ਬਾਅਦ ਉਸ ਕੁੜੀ ਸਿਰ 'ਤੇ ਦੁਪੱਟਾ ਲਈ ਹੇਠਾਂ ਆਈ। ਅਖਲਾਕ ਨੂੰ ਉਹਨੇ ਕਨੱਖੀਆਂ ਨਾਲ ਵੇਖਿਆ, ਸ਼ਰਮਾਈ ਅਤੇ ਫਾਲਸੇ ਲਏ ਬਿਨਾਂ ਵਾਪਸ ਚਲੀ ਗਈ। ਅਖਲਾਕ ਨੂੰ ਯਾਦਾ ਬਹੁਤ ਪਸੰਦ ਆਈ, ਥੋੜ੍ਹਾ ਜਿਹਾ ਤਰਸ ਵੀ ਆਇਆ। ਫਾਲਸੇ ਵਾਲੇ ਨੇ ਜਦੋਂ ਉਹਨੂੰ ਘੂਰ ਕੇ ਵੇਖਿਆ ਤਾਂ ਉੱਥੋਂ ਚੱਲ ਪਿਆ। ਚਲੋ ਅੱਜ ਇੰਨਾ ਹੀ ਕਾਫੀ ਹੈ। ਕੁਛ ਹੀ ਦਿਨ 'ਚ ਅਖਲਾਕ ਅਤੇ ਉਸ ਕੁੜੀ 'ਚ ਇਸ਼ਾਰੇ ਸ਼ੁਰੂ ਹੋ ਗਏ। ਹਰ ਰੋਜ਼ ਸਵੇਰੇ 9 ਵਜੇ ਉਹ ਨਾਰਕਲੀ ਦੀ ਇਸ ਗਲੀ 'ਚ ਪੁੱਜਦਾ, ਖਿੜਕੀ ਖੁੱਲ੍ਹਦੀ, ਉਹ ਸਲਾਮ ਕਰਦਾ, ਉਹ ਜਵਾਬ ਦਿੰਦੀ, ਮੁਸਕਰਾਉਂਦੀ, ਹੱਥ ਦੇ ਇਸ਼ਾਰਿਆਂ ਨਾਲ ਕੁਝ ਗੱਲਾਂ ਹੁੰਦੀਆਂ। ਇਸ ਤੋਂ ਬਾਅਦ ਉਹ ਚਲੀ ਜਾਂਦੀ। ਇੱਕ ਦਿਨ ਉਂਗਲੀਆਂ ਘੁਮਾ ਕੇ ਉਸਨੇ ਅਖਲਾਕ ਨੂੰ ਦੱਸਿਆ ਕਿ ਉਹ ਸ਼ਾਮ ਦੇ 6 ਵਜੇ ਦੇ ਸ਼ੋਅ ਸਿਨੇਮਾ ਵੇਖਣ ਜਾ ਰਹੀ ਹੈ। ਅਖਲਾਕ ਦੇ ਇਸ਼ਾਰਿਆਂ ਦੇ ਜ਼ਰੀਏ ਪੁੱਛਿਆ ਕਿਸ ਸਿਨੇਮਾ ਹਾਊਸ ਵਿੱਚ। ਉਹਨੇ ਜਵਾਬ 'ਚ ਕੁਝ ਇਸ਼ਾਰੇ ਕੀਤੇ ਪਰ ਅਖਲਾਕ ਨਹੀਂ ਸਮਝਿਆ। ਆਖਰ 'ਚ ਉਹਨੇ ਇਸ਼ਾਰਿਆਂ 'ਚ ਕਿਹਾ ਕਾਗਜ਼ ਉੱਤੇ ਲਿਖ ਕੇ ਹੇਠਾਂ ਸੁੱਟ ਦੇ। ਕੁੜੀ ਖਿੜਕੀ ਕੋਲੋਂ ਹਟ ਗਈ। ਕੁਝ ਪਲਾਂ ਤੋਂ ਬਾਅਦ ਉਹਨੇ ਇੱਧਰ ਉੱਧਰ ਵੇਖ ਕੇ ਕਾਗਜ਼ ਦੀ ਇੱਕ ਮਰੋੜੀ ਜੀ ਹੇਠਾਂ ਸੁੱਟ ਦਿੱਤੀ। ਅਖਲਾਕ ਨੇ ਉਹਨੂੰ ਖੋਲ੍ਹਿਆ, ਲਿਖਿਆ ਸੀ ਪਲਾਜ਼ਾ ਪਰਵੀਨ। ਸ਼ਾਮ ਨੂੰ ਪਲਾਜ਼ਾ 'ਚ ਉਹਦੀ ਮੁਲਾਕਾਤ ਪਰਵੀਨ ਨਾਲ ਹੋਈ। ਉਹਦੇ ਨਾਲ ਉਹਦੀ ਸਹੇਲੀ ਸੀ। ਅਖਲਾਕ ਉਹਦੇ ਨਾਲ ਵਾਲੀ ਸੀਟ 'ਤੇ ਬੈਠ ਗਿਆ। ਫਿਲਮ ਸ਼ੁਰੂ ਹੋਈ। ਪਰਵੀਨ ਨੇ ਨਕਾਬ ਚੁੱਕ ਲਿਆ। ਅਖਲਾਕ ਸਾਰਾ ਵਕਤ ਉਹਨੂੰ ਵੇਖਦਾ ਰਿਹਾ। ਉਹਦਾ ਦਿਲ ਧੱਕ ਧੱਕ ਕਰਦਾ ਸੀ। ਇੰਟਰਵਲ ਤੋਂ ਕੁਝ ਪਹਿਲਾਂ ਉਹਨੇ ਆਹਿਸਤਾ ਜੇ ਆਪਣਾ ਹੱਥ ਵਧਾਇਆ ਅਤੇ ਉਹਦੇ ਹੱਥ 'ਤੇ ਰੱਖ ਦਿੱਤਾ। ਉਹ ਕੰਬ ਉੱਠੀ। ਅਖਲਾਕ ਨੇ ਫੌਰਨ ਹੱਥ ਚੁੱਕ ਲਿਆ। ਦਰਅਸਲ ਉਹ ਉਹਨੂੰ ਅੰਗੂਠੀ ਦੇਣਾ ਚਾਹੁੰਦਾ ਸੀ, ਸਗੋਂ ਖੁਦ ਪਹਿਨਾਉਣਾ ਚਾਹੁੰਦਾ ਸੀ ਜੋ ਉਸਨੇ ਉਸੇ ਦਿਨ ਖਰੀਦੀ ਸੀ। ਇੰਟਰਵਲ ਖਤਮ ਹੋਇਆ ਤਾਂ ਉਹਨੇ ਫਿਰ ਆਪਣਾ ਹੱਥ ਵਧਾਇਆ ਅਤੇ ਉਹਦੇ ਹੱਥ 'ਤੇ ਰੱਖ ਦਿੱਤਾ। ਉਹ ਕੰਬੀ ਪਰ ਅਖਲਾਕ ਨੇ ਹੱਥ ਨਹੀਂ ਹਟਾਇਆ। ਥੋੜ੍ਹੀ ਦੇਰ ਦੇ ਬਾਅਦ ਉਹਨੇ ਅੰਗੂਠੀ ਕੱਢੀ ਅਤੇ ਉਹਦੀ ਇੱਕ ਉਂਗਲੀ 'ਚ ਚੜ੍ਹਾ ਦਿੱਤੀ। ਉਹ ਬਿਲਕੁਲ ਖਾਮੋਸ਼ ਰਹੀ। ਅਖਲਾਕ ਨੇ ਉਸ ਵੱਲ ਵੇਖਿਆ। ਮੱਥੇ ਅਤੇ ਨੱਕ ਉੱਤੇ ਮੁੜਕੇ ਦੇ ਨੰਨੇ ਕਤਰੇ ਥਰ ਥਰ ਆ ਰਹੇ ਸਨ। ਫਿਲਮ ਖਤਮ ਹੋਈ। ਅਖਲਾਕ ਅਤੇ ਪਰਵੀਨ ਦੀ ਇਹ ਮੁਲਾਕਾਤ ਵੀ ਖਤਮ ਹੋ ਗਈ। ਬਾਹਰ ਨਿਕਲ ਕੇ ਕੋਈ ਗੱਲ ਨਹੀਂ ਹੋ ਸਕੀ। ਦੋਵੇਂ ਸਹੇਲੀਆਂ ਟਾਂਗੇ 'ਚ ਬੈਠੀਆਂ। ਅਖਲਾਕ ਨੂੰ ਦੋਸਤ ਮਿਲ ਗਏ। ਉਹਨਾਂ ਨੇ ਉਹਨੂੰ ਰੋਕ ਲਿਆ ਪਰ ਉਹ ਬਹੁਤ ਖੁਸ਼ ਸੀ ਇਸ ਲਈ ਕਿ ਪਰਵੀਨ ਨੇ ਉਹਦਾ ਤੋਹਫ਼ਾ ਕਬੂਲ ਕਰ ਲਿਆ ਸੀ। ਦੂਜੇ ਦਿਨ ਮੁਕਰਰ ਵਕਤ 'ਤੇ ਜਦੋਂ ਅਖਲਾਕ ਪਰਵੀਨ ਦੇ ਘਰ ਕੋਲ ਪਹੁੰਚਿਆ ਤਾਂ ਖਿੜਕੀ ਖੁੱਲ੍ਹੀ ਸੀ। ਅਖਲਾਕ ਨੇ ਸਲਾਮ ਕੀਤਾ। ਪਰਵੀਨ ਨੇ ਜਵਾਬ ਦਿੱਤਾ। ਉਹਦੇ ਸੱਜੇ ਹੱਥ ਦੀ ਉਂਗਲ 'ਚ ਉਹਦੀ ਪਹਿਨਾਈ ਹੋਈ ਅੰਗੂਠੀ ਚਮਕ ਰਹੀ ਸੀ। ਥੋੜ੍ਹੀ ਦੇਰ ਇਸ਼ਾਰੇ ਹੁੰਦੇ ਰਹੇ। ਇਸ ਤੋਂ ਬਾਅਦ ਪਰਵੀਨ ਨੇ ਇੱਧਰ ਉੱਧਰ ਵੇਖ ਕੇ ਇੱਕ ਲਿਫਾਫਾ ਹੇਠਾਂ ਸੁੱਟ ਦਿੱਤਾ। ਅਖਲਾਕ ਨੇ ਚੁੱਕਿਆ, ਖੋਲ੍ਹਿਆ। ਇਸ 'ਚ ਇੱਕ ਖੱਤ ਸੀ ਅੰਗੂਠੀ ਦੇ ਸ਼ੁਕਰੀਏ ਦਾ। ਘਰ ਪਹੁੰਚ ਕੇ ਅਖਲਾਕ ਨੇ ਇੱਕ ਲੰਮਾ ਜਵਾਬ ਲਿਖਿਆ, ਆਪਣਾ ਦਿਲ ਕੱਢ ਕੇ ਕਾਗਜ਼ਾਂ ਵਿੱਚ ਰੱਖ ਦਿੱਤਾ। ਇਸ ਖੱਤ ਨੂੰ ਉਹਨੇ ਫੁੱਲਦਾਰ ਲਿਫਾਫੇ 'ਚ ਬੰਦ ਕੀਤਾ, ਉਸ 'ਤੇ ਸੈਂਟ ਲਗਾਇਆ। ਦੂਜੇ ਦਿਨ ਸਵੇਰੇ 9 ਵਜੇ ਪਰਵੀਨ ਨੂੰ ਵਿਖਾ ਕੇ ਹੇਠਾਂ ਲੈਟਰ ਬਾਕਸ 'ਚ ਪਾ ਦਿੱਤਾ। ਹੁਣ ਉਹਨਾਂ 'ਚ ਬਾਕਾਇਦਾ ਖਤੋ ਕਿਤਾਬਤ ਸ਼ੁਰੂ ਹੋ ਗਈ। ਹਰ ਖੱਤ ਇਸ਼ਕ ਮੁਹੱਬਤ ਦਾ ਇੱਕ ਦਫ਼ਤਰ ਸੀ। ਇੱਕ ਖੱਤ ਅਖਲਾਕ ਨੇ ਆਪਣੇ ਖੂਨ ਨਾਲ ਲਿਖਿਆ, ਜਿਸ 'ਚ ਉਹਨੇ ਕਸਮ ਖਾਧੀ ਕਿ ਉਹ ਹਮੇਸ਼ਾ ਆਪਣੀ ਮੁਹੱਬਤ ਵਿੱਚ ਸਾਬਤ ਕਦਮ ਰਹੇਗਾ। ਇਸ ਦੇ ਜਵਾਬ 'ਚ
ਖੂਨੀ ਤਹਿਰੀਰ ਹੀ ਆਈ। ਪਰਵੀਨ ਨੇ ਵੀ ਸਹੁੰ ਚੁੱਕੀ ਕਿ ਉਹ ਮਰ ਜਾਏਗੀ, ਪਰ ਇਖਲਾਕ ਦੇ ਸਿਵਾ ਹੋਰ ਕਿਸੇ ਨੂੰ ਸ਼ਰੀਕੇ ਹਾਰ ਨਹੀਂ ਬਣਾਏਗੀ। ਮਹੀਨੇ ਬੀਤ ਗਏ। ਇਸ ਦੌਰਾਨ ਕਦੇ ਕਦੇ ਕਿਸੇ ਸਿਨੇਮਾ 'ਚ ਦੋਨਾਂ ਦੀ ਮੁਲਾਕਾਤ ਹੋ ਜਾਂਦੀ ਸੀ। ਮਿਲ ਕੇ ਬੈਠਣ ਦਾ ਮੌਕਾ ਉਹਨਾਂ ਨੂੰ ਨਹੀਂ ਮਿਲਦਾ ਸੀ। ਪਰਵੀਨ ਉੱਤੇ ਘਰ ਵੱਲੋਂ ਬਹੁਤ ਕਰੜੀਆਂ ਪਾਬੰਦੀਆਂ ਆਇਦ ਸਨ। ਉਹ ਬਾਹਰ ਨਿਕਲਦੀ ਸੀ ਜਾਂ ਤਾਂ ਆਪਣੇ ਭਾਈ ਦੇ ਨਾਲ ਜਾਂ ਆਪਣੀ ਸਹੇਲੀ ਜੋਹਰਾ ਦੇ ਨਾਲ, ਅਤੇ ਇਹਨਾਂ ਦੋ ਦੇ ਇਲਾਵਾ ਉਹਨੂੰ ਹੋਰ ਕਿਸੇ ਦੇ ਨਾਲ ਬਾਹਰ ਜਾਣ ਦੀ ਇਜਾਜ਼ਤ ਨਹੀਂ ਸੀ। ਅਖਲਾਕ ਨੇ ਉਹਨੂੰ ਕਈ ਵਾਰ ਲਿਖਿਆ ਕਿ ਜ਼ੋਹਰਾ ਦੇ ਨਾਲ ਉਹ ਕਦੇ ਉਹਨੂੰ ਬਾਰਾਂਦਰੀ 'ਚ ਜਹਾਂਗੀਰ ਦੇ ਮਕਬਰੇ 'ਚ ਮਿਲੇ, ਪਰ ਉਹ ਨਹੀਂ ਮੰਨੀ। ਉਹਨੂੰ ਡਰ ਸੀ ਕਿ ਕੋਈ ਵੇਖ ਲਏਗਾ। ਇਸ ਅਰਸੇ ਦੌਰਾਨ ਅਖਲਾਕ ਦੇ ਮਾਪਿਆਂ ਨੇ ਉਹਦੇ ਵਿਆਹ ਦੀ ਗੱਲਬਾਤ ਸ਼ੁਰੂ ਕਰ ਦਿੱਤੀ। ਅਖਲਾਕ ਟਾਲਦਾ ਰਿਹਾ। ਜਦੋਂ ਉਹਨਾਂ ਨੇ ਤੰਗ ਆ ਕੇ ਇੱਕ ਜਗ੍ਹਾ ਗੱਲ ਕਰਤੀ ਤਾਂ ਅਖਲਾਕ ਵਿਗੜ ਗਿਆ। ਬਹੁਤ ਹੰਗਾਮਾ ਹੋਇਆ। ਇੱਥੋਂ ਤੱਕ ਕਿ ਅਖਲਾਕ ਨੂੰ ਘਰ ਤੋਂ ਨਿਕਲ ਕੇ ਇੱਕ ਰਾਤ ਇਸਲਾਮੀਆ ਕਾਲਜ ਦੀ ਗਰਾਊਂਡ 'ਚ ਸੌਣਾ ਪਿਆ। ਉੱਧਰ ਪਰਵੀਨ ਰੋਂਦੀ ਰਹੀ, ਖਾਣੇ ਨੂੰ ਹੱਥ ਤੱਕ ਨਾ ਲਾਇਆ। ਅਖਲਾਕ ਧੁੰਦਾ ਬਹੁਤ ਪੱਕਾ ਸੀ, ਜ਼ਿੱਦੀ ਵੀ ਪਰਲੇ ਦਰਜੇ ਦਾ ਸੀ। ਘਰ ਤੋਂ ਬਾਹਰ ਕਦਮ ਕੱਢਿਆ ਤਾਂ ਫਿਰ ਉੱਧਰ ਰੁੱਖ ਤੱਕ ਨਹੀਂ ਕੀਤਾ। ਉਹਦੇ ਬਾਪ ਨੇ ਉਹਨੂੰ ਬਹੁਤ ਸਮਝਾਇਆ ਪਰ ਉਹ ਨਹੀਂ ਮੰਨਿਆ। ਇੱਕ ਦਫ਼ਤਰ 'ਚ 100 ਰੁਪਏ ਮਹੀਨੇ 'ਤੇ ਨੌਕਰੀ ਕਰ ਲਈ ਅਤੇ ਇੱਕ ਛੋਟਾ ਜਿਹਾ ਮਕਾਨ ਕਿਰਾਏ 'ਤੇ ਲੈ ਕੇ ਰਹਿਣ ਲੱਗਿਆ, ਜਿਸ ਵਿੱਚ ਨਲ ਸੀ ਨਾ ਬਿਜਲੀ। ਉੱਧਰ ਪਰਵੀਨ ਅਖਲਾਕ ਦੀਆਂ ਤਕਲੀਫਾਂ ਦੇ ਦੁੱਖ 'ਚ ਘੁਲ ਰਹੀ ਸੀ। ਘਰ 'ਚ ਜਦੋਂ ਅਚਾਨਕ ਉਹਦੇ ਵਿਆਹ ਦੀ ਗੱਲਬਾਤ ਸ਼ੁਰੂ ਹੋਈ ਤਾਂ ਉਸ ਉੱਤੇ ਬਿਜਲੀ ਜਿਹੀ ਡਿੱਗੀ। ਉਹਨੇ ਅਖਲਾਕ ਨੂੰ ਲਿਖਿਆ। ਉਹ ਬਹੁਤ ਪਰੇਸ਼ਾਨ ਹੋਇਆ ਪਰ ਪਰਵੀਨ ਨੂੰ ਉਹਨੇ ਤਸੱਲੀ ਦਿੱਤੀ ਕਿ ਉਹ ਘਬਰਾਏ ਨਾ, ਸਾਬਤ ਕਦਮ ਰਹੀ, ਇਸ਼ਕ ਉਹਨਾਂ ਦਾ ਇਮਤਿਹਾਨ ਲੈ ਰਿਹਾ। 12 ਦਿਨ ਬੀਤ ਗਏ। ਅਖਲਾਕ ਕਈ ਵਾਰ ਗਿਆ ਪਰ ਪਰਵੀਨ ਖਿੜਕੀ 'ਚ ਨਜ਼ਰ ਨਹੀਂ ਆਈ। ਉਹ ਸਬਰ ਅਤੇ ਕਰਾਰ ਗੁਆ ਬੈਠਾ। ਨੀਂਦ ਉਹਦੀ ਗਾਇਬ ਹੋ ਗਈ। ਉਹਨੇ ਦਫ਼ਤਰ ਜਾਣਾ ਛੱਡ ਦਿੱਤਾ। ਜ਼ਿਆਦਾ ਨਾਗੇ ਹੋਏ ਤਾਂ ਉਹਨੂੰ ਨੌਕਰੀ ਤੋਂ ਬਰਤਰਫ ਕਰ ਦਿੱਤਾ ਗਿਆ। ਉਹਨੂੰ ਕੁਛ ਹੋਸ਼ ਨਹੀਂ ਸੀ। ਬਰਤਰਫੀ ਦਾ ਨੋਟਿਸ ਮਿਲਿਆ ਤਾਂ ਸਿੱਧਾ ਪਰਵੀਨ ਦੇ ਮਕਾਨ ਵੱਲ ਚੱਲ ਪਿਆ। 15 ਦਿਨਾਂ ਦੇ ਲੰਮੇ ਅਰਸੇ ਤੋਂ ਬਾਅਦ ਉਹਨੂੰ ਪਰਵੀਨ ਨਜ਼ਰ ਆਈ। ਉਹ ਵੀ ਇੱਕ ਛਿਨ ਲਈ, ਜਲਦੀ ਨਾਲ ਲਿਫਾਫਾ ਸੁੱਟ ਕੇ ਚਲੀ ਗਈ। ਖਤ ਬਹੁਤ ਲੰਮਾ ਸੀ। ਪਰਵੀਨ ਦੀ ਗੈਰ ਹਾਜ਼ਰੀ ਦਾ ਸਬੱਬ ਇਹ ਸੀ ਕਿ ਉਹਦਾ ਬਾਪ ਉਹਨੂੰ ਨਾਲ ਗੁਜਰਾਂਵਾਲਾ ਲੈ ਗਿਆ ਸੀ, ਜਿੱਥੇ ਉਹਦੀ ਵੱਡੀ ਭੈਣ ਰਹਿੰਦੀ ਸੀ, ਅਤੇ 15 ਦਿਨੋਂ ਖੂਨ ਦੇ ਅੱਥਰੂ ਰੋਂਦੀ ਰਹੀ। ਉਹਦਾ ਦਾਜ ਤਿਆਰ ਕੀਤਾ ਜਾ ਰਿਹਾ ਸੀ ਪਰ ਉਹਨੂੰ ਮਹਿਸੂਸ ਹੁੰਦਾ ਸੀ ਕਿ ਉਸ ਲਈ ਰੰਗ ਬਿਰੰਗੇ ਕਫਨ ਬਣ ਰਹੇ ਹਨ। ਖੱਤ ਦੇ ਆਖਰ 'ਚ ਲਿਖਿਆ ਸੀ, ਤਾਰੀਖ ਮੁਕਰਰ ਹੋ ਚੁੱਕੀ ਹੈ, ਮੇਰੀ ਮੌਤ ਦੀ ਤਾਰੀਖ ਮੁਕਰਰ ਹੋ ਚੁੱਕੀ ਹੈ, ਮੈਂ ਮਰ ਜਾਵਾਂਗੀ, ਮੈਂ ਜ਼ਰੂਰ ਕੁਝ ਖਾ ਕੇ ਮਰ ਜਾਵਾਂਗੀ, ਇਸ ਦੇ ਸਿਵਾ ਹੋਰ ਕੋਈ ਰਸਤਾ ਮੈਨੂੰ ਵਿਖਾਈ ਨਹੀਂ ਦਿੰਦਾ। ਨਹੀਂ ਨਹੀਂ, ਇੱਕ ਹੋਰ ਰਸਤਾ ਵੀ ਹੈ, ਪਰ ਮੈਂ ਕੀ ਇੰਨੀ ਹਿੰਮਤ ਕਰ ਸਕਾਂਗੀ? ਤੂੰ ਵੀ ਇੰਨੀ ਹਿੰਮਤ ਕਰ ਸਕੇਗਾ? ਮੈਂ ਤੁਹਾਡੇ ਕੋਲ ਚਲੀ ਆਵਾਂਗੀ, ਮੈਨੂੰ ਤੁਹਾਡੇ ਕੋਲ ਆਉਣਾ ਹੀ ਪਏਗਾ। ਤੁਸੀਂ ਮੇਰੇ ਲਈ ਘਰ ਬਾਰ ਛੱਡਿਆ, ਮੈਂ ਤੁਹਾਡੇ ਲਈ ਇਹ ਘਰ ਨਹੀਂ ਛੱਡ ਸਕਦੀ ਜਿੱਥੇ ਮੇਰੀ ਮੌਤ ਦੇ ਸਮਾਨ ਹੋ ਰਹੇ ਹਨ, ਪਰ ਮੈਂ ਪਤਨੀ ਬਣ ਕੇ ਤੁਹਾਡੇ ਨਾਲ ਰਹਿਣਾ ਚਾਹੁੰਦੀ ਹਾਂ। ਤੁਸੀਂ ਵਿਆਹ ਦਾ ਬੰਦੋਬਸਤ ਕਰ ਲਓ, ਮੈਂ ਸਿਰਫ 3 ਕੱਪੜਿਆਂ 'ਚ ਆਵਾਂਗੀ, ਜੇਵਰ ਵਗੈਰਾ ਸਭ ਲਾ ਕੇ ਇੱਥੇ ਛੋੜ ਦਾਂਗੀ। ਜਵਾਬ ਜਲਦੀ ਦਿਓ, ਹਮੇਸ਼ਾ ਤੁਹਾਡੀ ਪਰਵੀਨ। ਅਖਲਾਕ ਨੇ ਕੁਝ ਨਹੀਂ ਸੋਚਿਆ। ਫੌਰਨ ਉਹਨੇ ਲਿਖਿਆ, ਮੇਰੀਆਂ ਬਾਹਾਂ ਤੈਨੂੰ ਆਪਣੇ ਆਗੋਸ਼ ਵਿੱਚ ਲੈਣ ਲਈ ਤੜਪ ਰਹੀਆਂ, ਮੈਂ ਤੁਹਾਡੀ ਇੱਜ਼ਤ ਇਸ ਵਕਤ ਉੱਤੇ ਕੋਈ ਹਰਫ ਨਹੀਂ ਆਉਣ ਦੇਵਾਂਗਾ, ਤੂੰ ਮੇਰੇ ਜੀਵਨ ਸਾਥਣ ਬਣ ਕੇ ਰਹੇਂਗੀ, ਜ਼ਿੰਦਗੀ ਭਰ ਮੈਂ ਤੈਨੂੰ ਖੁਸ਼ ਰੱਖਾਂਗਾ। 1-2 ਖੱਤ ਹੋਰ ਲਿਖੇ ਗਏ। ਇਸ ਤੋਂ ਬਾਅਦ ਤੈਅ ਕੀਤਾ ਗਿਆ ਕਿ ਪਰਵੀਨ ਬੁੱਧ ਨੂੰ ਸਵੇਰੇ ਸਵੇਰੇ ਘਰ ਤੋਂ ਨਿਕਲੇਗੀ
ਅਖਲਾਕ ਟਾਂਗਾ ਲੈ ਕੇ ਗਲੀ ਦੀ ਨੁੱਕੜ 'ਤੇ ਉਹਦਾ ਇੰਤਜ਼ਾਰ ਕਰੇ। ਬੁੱਧ ਨੂੰ ਮੂੰਹ ਨੇਰੇ ਅਖਲਾਕ ਟਾਂਗੇ 'ਚ ਉੱਥੇ ਪਹੁੰਚ ਕੇ ਪ੍ਰਵੀਨ ਦਾ ਇੰਤਜ਼ਾਰ ਕਰਨ ਲੱਗਾ। 15-20 ਮਿੰਟ ਬੀਤ ਗਏ, ਅਖਲਾਕ ਦੀ ਬੇਚੈਨੀ ਵੱਧ ਗਈ, ਪਰ ਉਹ ਆ ਗਈ। ਛੋਟੇ ਛੋਟੇ ਕਦਮ ਚੁੱਕਦਿਆਂ ਗਲੀ 'ਚ ਨਮੋਦਾਰ ਹੋਈ। ਚਾਲ 'ਚ ਲੜਖੜਾਹਟ ਸੀ। ਜਦੋਂ ਟਾਂਗੇ 'ਚ ਅਖਲਾਕ ਦੇ ਨਾਲ ਬੈਠੀ ਤਾਂ ਸਿਰ ਤੋਂ ਪੈਰਾਂ ਤੱਕ ਕੰਬ ਰਹੀ ਸੀ। ਅਖਲਾਕ ਖੁਦ ਵੀ ਕੰਬਣ ਲੱਗਾ। ਘਰ ਪੁੱਜੇ ਅਖਲਾਕ ਨੇ ਬੜੇ ਪਿਆਰ ਨਾਲ ਉਹਦੇ ਬੁਰਕੇ ਦਾ ਨਕਾਬ ਚੁੱਕਿਆ ਅਤੇ ਕਿਹਾ, ਮੇਰੀ ਦੁਲਹਨ ਕਦੋਂ ਤੱਕ ਮੇਰੇ ਤੋਂ ਪਰਦੇ ਕਰੇਗੀ? ਪ੍ਰਵੀਨ ਨੇ ਸ਼ਰਮਾ ਕੇ ਅੱਖਾਂ ਝੁਕਾ ਲਈਆਂ। ਉਹਦਾ ਰੰਗ ਜ਼ਰਦ ਸੀ, ਜਿਸਮ ਅਜੇ ਤੱਕ ਕੰਬ ਰਿਹਾ ਸੀ। ਅਖਲਾਕ ਨੇ ਉੱਪਰਲੇ ਹੋਠ ਦੇ ਤਿਲ ਵੱਲ ਵੇਖਿਆ ਤਾਂ ਉਹਦੇ ਹੋਠਾਂ ਵਿੱਚ ਇੱਕ ਚੁੰਮਣ ਤੜਪਣ ਲੱਗਿਆ। ਉਹਦੇ ਚਿਹਰੇ ਨੂੰ ਆਪਣੇ ਹੱਥਾਂ 'ਚ ਲੈ ਕੇ ਉਹਨੇ ਤਿਲ ਵਾਲੀ ਜਗ੍ਹਾ ਨੂੰ ਚੁੰਮਿਆ। ਪ੍ਰਵੀਨ ਨੇ ਨਾਂਹ ਨੁੱਕਰ ਕੀਤੀ। ਉਹਦੇ ਹੋਠ ਖੁੱਲ੍ਹੇ ਦੰਦਾਂ 'ਚ ਗੋਸ਼ਤ ਖੋਰਾ ਸੀ। ਮਸੂੜੇ ਡੂੰਘੇ ਨੀਲੇ ਰੰਗ ਦੇ ਸਨ, ਗਲੇ ਹੋਏ। ਸੜਿਆ ਆਉਂਦਾ ਇੱਕ ਭਬਾਕਾ ਅਖਲਾਕ ਦੀ ਨੱਕ 'ਚ ਵੜ ਗਿਆ। ਉਹਨੂੰ ਇੱਕ ਧੱਕਾ ਜਿਹਾ ਲੱਗਿਆ। ਇੱਕ ਹੋਰ ਭਬਕਾ ਪ੍ਰਵੀਨ ਦੇ ਮੂੰਹ 'ਚੋਂ ਨਿਕਲਿਆ ਤਾਂ ਉਹ ਇੱਕਦਮ ਪਿੱਛੇ ਹਟ ਗਿਆ। ਪ੍ਰਵੀਨ ਨੇ ਭਿੱਜੀ ਆਵਾਜ਼ 'ਚ ਕਿਹਾ, ਵਿਆਹ ਤੋਂ ਪਹਿਲਾਂ ਤੁਹਾਨੂੰ ਅਜਿਹੀਆਂ ਗੱਲਾਂ ਦਾ ਹੱਕ ਨਹੀਂ ਪਹੁੰਚਦਾ। ਇਹ ਕਹਿੰਦੇ ਹੋਏ ਉਹਦੇ ਗਲੇ ਹੋਏ ਮਸੂੜੇ ਨੁਮਾਇਆ ਹੋਏ। ਅਖਲਾਕ ਦੇ ਹੋਸ਼ ਆਵਾਜ਼ ਗਾਇਬ ਸਨ, ਦਿਮਾਗ ਸੁੰਨ ਹੋ ਗਿਆ। ਦੇਰ ਤੱਕ ਉਹ ਦੋਵੇਂ ਕੋਲ ਬੈਠੇ ਰਹੇ। ਅਖਲਾਕ ਨੂੰ ਕੋਈ ਗੱਲ ਨਹੀਂ ਸੁੱਝਦੀ ਸੀ। ਪ੍ਰਵੀਨ ਦੀਆਂ ਅੱਖਾਂ ਝੁਕੀਆਂ ਹੋਈਆਂ ਸਨ। ਜਦੋਂ ਉਹਨੇ ਉਂਗਲ ਦਾ ਨਹੁੰ ਕੱਟਣ ਲਈ ਬੁੱਲ ਖੋਲ੍ਹੇ ਤਾਂ ਫਿਰ ਉਹਨਾਂ ਗਲੇ ਹੋਏ ਮਸੂੜਿਆਂ ਦੀ ਨੁਮਾਇਸ਼ ਹੋਈ। ਬੂਹ ਦਾ ਇੱਕ ਭਵਕਾ ਨਿਕਲਿਆ। ਅਖਲਾਕ ਨੂੰ ਮਤਲੀ ਆਉਣ ਲੱਗੀ। ਉੱਠਿਆ ਅਤੇ ਹੁਣੇ ਆਇਆ ਕਹਿ ਕੇ ਬਾਹਰ ਨਿਕਲ ਗਿਆ। ਇੱਕ ਥੜੇ 'ਤੇ ਬੈਠ ਕੇ ਉਹਨੇ ਬਹੁਤ ਦੇਰ ਸੋਚਿਆ। ਜਦੋਂ ਕੁਝ ਸਮਝ 'ਚ ਨਾ ਆਇਆ ਤਾਂ ਲਾਇਲਪੁਰ ਚਲਾ ਗਿਆ, ਜਿੱਥੇ ਉਹਦਾ ਇੱਕ ਦੋਸਤ ਰਹਿੰਦਾ ਸੀ। ਅਖਲਾਕ ਨੇ ਸਾਰਾ ਵਾਪਰਿਆ ਸੁਣਾਇਆ ਤਾਂ ਉਹਨੇ ਬਹੁਤ ਲਾਹ ਪਾਹ ਕੀਤੀ ਅਤੇ ਉਹਨੇ ਕਿਹਾ, ਫੌਰਨ ਵਾਪਸ ਜਾ, ਕਿਤੇ ਵਿਚਾਰੀ ਖੁਦਕੁਸ਼ੀ ਨਾ ਕਰ ਲਵੇ। ਅਖਲਾਕ ਰਾਤ ਨੂੰ ਵਾਪਸ ਲਾਹੌਰ ਆਇਆ। ਘਰ 'ਚ ਦਾਖਲ ਹੋਇਆ ਤਾਂ ਪ੍ਰਵੀਨ ਮੌਜੂਦ ਨਹੀਂ ਸੀ। ਪਲੰਗ ਉੱਤੇ ਤਕੀਆ ਪਿਆ ਸੀ, ਇਸ ਉੱਤੇ ਦੋ ਗੋਲ ਗੋਲ ਨਿਸ਼ਾਨ ਸਨ, ਗਿੱਲੇ। ਉਸ ਤੋਂ ਬਾਅਦ ਅਖਲਾਕ ਨੂੰ ਪ੍ਰਵੀਨ ਕਿਤੇ ਨਜ਼ਰ ਨਹੀਂ ਆਈ। ਧੰਨਵਾਦ।